हाँ जी, सत श्री अकाल जी। चैनल टूडे न्यूज़ देख रहे सारे श्रोतों जी, आए नू जी लैके हाजिर हो जी पंजाब सूबे दियां सवेर वेले दियां वड्डियां खबरां दा स्पैशल बुलेटिन। इस लई वीडियो नू शुरू तो लैके आखिर तक जरूर सुनना तां जो तुहाडे कोलों कोई भी जानकारी मिस ना हो सके। ते नाल ही खबर नू शुरू करन तों पहलां सारे श्रोते वीरां नू रिक्वेस्ट आ, जिन्हां ने अज तक साडा चैनल सबसक्राइब नहीं कीता साडे चैनल नू सबसक्राइब जरूर कर लैणा। नाल ही जे तुहानू साडे द्वारा दिती गई जानकारी वधिया लगती है तो वीडियो लाइक जरूर करना। सोचो हम पहली वड्डी खबर आ रही है बेअदबी मामले च, सैट ने डेरा मुखी राम रहीम नू कीता नामजद। एक खबर आ रही है जी श्री गुरु ग्रंथ साहिब जी दे बेअदबी लई चोरी किए गए सरूप के मामले में डेरा सरसा मुखी गुरमीत राम रहीम नू सैट एस आई टी ने नामजद कर लिया। तो उस नू पुछगिछ लई सोनारिया जेल विचों लियाउण लई प्रोडक्शन वरंट लै गए हैं। तो यह जानकारी बेअदबी मामले की जाँच कर रही विशेष टीम के मुखी आई टी रणबीर सिंह खट्टड़ा ने दिती है। तो उन्होंने दसाया है कि बुरज जवाहर सिंह वाला पिंड तो चोरी हुए श्री गुरु ग्रंथ साहिब जी के सरूप के मामले में दर्ज एफ आई आर नंबर 93 जेड़े 7 डेरा प्रेमी गिरफ्तार किए गए हैं। उन्होंने 2 दिन हुई पुछगिछ के निशानदेही ने अदालत डेरा मुखी समेत 3 होर डेरे नाल संबंधित कौमी कमेटी के मैंबर नामजद किए गए हैं। तो उन्होंने 11 व्यक्तियों के नाम शामिल करके अदालत में चलान पेश कर दिया गया। तो उस दे नाल ही जो अगली वड्डी खबर आ रही है ड्रग मामले च कढ़वाने लिए पुलिस अफसर ने ना दिते सन 5 लाख रुपए। कपूरथला पुलिस वालों बीते दिन राजस्थान के जयपुर शहर चो एक ऑपरेशन दौरान 5 करोड़ रुपए की हरोइन 7.2 लाख रुपए की ड्रग मनी है एक कार समेत गिरफ्तार किए गए समगलर सरबजीत सिंह उर्फ लोगा ने पुलिस रिमांड दौरान कई शनाख्ती खेज खुलासे किए। तो पुलिस ने सनमुख लोगा ने पुछगछ दौरान खुलासा किया कि उसनू कपूरथला शहर नाल संबंधित एक व्यक्ति ने ड्रग मामले चो कढ़वाने लिए पुलिस अफसर के नाते 5 लाख रुपए की रकम कढ़वाने लिए अफसर रकम ली सी। तो उस मामले की पूरा खुलासा होंदे थाना सिटी कपूरथला की पुलिस ने 5 लाख रुपए की रकम लैन वाले मुलाजम खिलाफ मामला दर्ज करके उसकी भाल च छापेमारी का दौर तेज कर दिता। तो उस तो बाद नवांशहर से फटिया करोना बंब 28 पॉजिटिव केसों की हुई पुष्टि। खबर आ रही जी पंजाब च करोना वायरस मारू हों जा रहा है। ताज़ा मामले च नवांशहर च उस समय करोना का धमाका होया जदों इतों के राहों च इकट्ठे 28 करोना के पॉजिटिव केसा की पुष्टि की गई। तो मिली जानकारी मुताबिक जेडे 28 लोगों की करोना रिपोर्ट पॉजिटिव पाई गई उन्होंने एक विधायक का PA भी शामिल इस लोगों को एक ही मुहल्ले संबंधित दसे जा रहे हैं। तो इकट्ठे 28 केस पॉजिटिव आने जिते सेहत महकमे में अफड़ा तफड़ी मच गई है। तो उत्थे ही लोगों से भी दहशत पाई जा रही है। तो उस तो बाद जो अगली वड्डी खबर आ रही पटियाले च मापियां का जबरदस्त प्रदर्शन यूथ अकाली दल ने दिता साथ। एक खबर आ रही है जो स्कूल फीसां नू लैके मापियां ते बच्चियां वालों यूथ अकाली दल नाल मिलकर मुख्यमंत्री कैप्टन अमरिंदर सिंह की निजी रिहायश मोती महल के नेड़े धरना लाया गया। तो यूथ अकाली दल ते मापियां दा इह धरना YPS चौंक च लाया गया। तो इस धरने की अगवाई यूथ अकाली दल के प्रधान परमवंश सिंह बंटी रोमाणा वालों की जा रही है। तो उस तो बाद अमृतसर श्री गुरु ग्रंथ साहिब जी के पावन सरूपों के गायब होने के मामले च बैंस ने पुलिस कमिश्नर नूं दिता मंग पत्र। एक खबर आ रही है जी श्रोमणी अकाली दल के मैंबर ते विधायक बलविंदर सिंह बैंस वालों श्रोमणी अकाली दल के कमेटी देख रेख हेठ 2016 च श्री गुरु ग्रंथ साहिब जी के गायब हुए 267 पावन सरूपों के बारे जिथे पुलिस कमिश्नर अमृतसर नूं लिखित शिकायत दर्ज करवाई है। तो उत्थे श्री अकाल तख्त साहिब जी के यह अरदास करन भी पहुंचे हैं कि वाहिगुरू इन्हां दोषियों जल्द सज़ा दिवाउण। तो उस तो बाद सुमेध सैनी की गिरफ्तारी 8 जुलाई तक रोक। एक खबर आ रही है जी नगर निगम 6 जुलाई 1991 IAS अफसर के लड़के बलवंत सिंह मुल्तानी को अगवा करने के मामले में नामजद सबका DAGP सुमेध सैनी को धारा 302 दी गई कच्ची जमानत का मामला किसी और अदालत में तब्दील होने तो बाद मामले की अगवाई 8 जुलाई तक पै गई है। तो हुण सुमेध सैनी की कच्ची जमानत को अगे वधाउंदा 8 जुलाई तक गिरफ्तारी से लोग लगा दी है। तो उस तो बाद गढ़शंकर की धी ने फौज च मेजर रैंक हासिल किया। इलाके च खुशी की लहर गढ़शंकर के पिंड गड़ीमान वसूल दी जमसपाल स्वर्गवासी मगर राम बैंस ने उषा देवी की धी सरोज बाला भारतीय फौज च मैंबर बड़ी सी। दसनयोग है कि सरोज बाला के मोडो तो ही सरकारी स्कूल में सिक्ख्या प्राप्त की। सरोज बाला ने 10वीं तक पढ़ाई अपने पिंड गड़ीमान वसाल के सरकारी हाई स्कूल तो प्राप्त की। इस तो बाद प्लस 2 सरकारी सीनियर सैकेंडरी स्कूल गढ़शंकर तो मैडिकल सिक्ख्या
ਵਿਸ਼ਾ ਨਾਲ ਪਾਸ ਕੀਤੀ ਅਤੇ ਜਿਸ ਤੋਂ ਬਾਅਦ MBBS ਦੀ ਡਿਗਰੀ ਸਰਕਾਰੀ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਤੋਂ ਪਾਸ ਕਰਕੇ ਸਰੋਜ ਬਾਲਾ ਡਾਕਟਰ ਬਣੀ ਤਾਂ ਉਸਦੇ ਨਾਲ ਹੀ ਜੋ ਅਗਲੀ ਵੱਡੀ ਖਬਰ ਆ ਰਹੀ ਹੈ 6ਵੀਂ ਤੋਂ 10ਵੀਂ ਤੱਕ ਦੇ ਵਿਦਿਆਰਥੀ ਕਰ ਲੈਣ ਤਿਆਰੀ ਹੁਣ ਹੋਵੇਗੀ ਔਨਲਾਈਨ ਪ੍ਰੀਖਿਆ ਦੇਸ਼ ਭਰ ਵਿੱਚ ਫੈਲਿਆ ਕਰੋਨਾ ਵਾਇਰਸ ਦੇ ਵਿਚਕਾਰ ਸਕੂਲ ਬੰਦ ਹਨ ਅਤੇ ਜਿਸ ਕਾਰਨ ਬੱਚਿਆਂ ਦੀ ਪੜ੍ਹਾਈ ਵੀ ਰੋਕ ਦਿੱਤੀ ਗਈ ਹੈ ਅਤੇ ਅਜਿਹੀ ਸਥਿਤੀ ਵਿੱਚ ਸਮੇਂ ਸਮੇਂ 'ਤੇ ਬਹੁਤ ਸਾਰੇ ਰਾਜਾਂ ਦੇ ਸਕੂਲ ਖੋਲ੍ਹਣ ਦਾ ਐਲਾਨ ਵੀ ਕੀਤਾ ਅਤੇ ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ COVID-19 ਦੇ ਖਤਰੇ ਕਾਰਨ ਆਪਣਾ ਫੈਸਲਾ ਬਦਲਣਾ ਪਿਆ ਅਤੇ ਪੰਜਾਬ ਸਰਕਾਰ ਨੇ ਯੂਨੀਵਰਸਿਟੀ ਅਤੇ ਕਾਲਜਾਂ ਦੇ ਆਖਰੀ ਸਮੈਸਟਰ ਦੇ ਵਿਦਿਆਰਥੀਆਂ ਨੂੰ ਬਿਨਾਂ ਪ੍ਰੀਖਿਆ ਪ੍ਰਮੋਟ ਕਰਨ ਦਾ ਫੈਸਲਾ ਲਿਆ ਹੈ ਤਾਂ ਉਸਦੇ ਨਾਲ ਹੀ ਇਸ ਤੋਂ ਬਾਅਦ ਹੁਣ ਸਿੱਖਿਆ ਵਿਭਾਗ ਰਾਜ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦਾ ਔਨਲਾਈਨ ਅਸੈਸਮੈਂਟ ਟੈਸਟ ਲਵਾਇਆ ਜਾਵੇਗਾ ਅਤੇ ਜਿਸ ਦੀ ਡੇਟ ਸ਼ੀਟ ਵਿਭਾਗ ਨੇ ਜਾਰੀ ਕਰ ਦਿੱਤੀ ਆ ਵਿਭਾਗ ਨੇ ਦੱਸਿਆ ਕਿ ਉਹ ਬੱਚਿਆਂ ਦੇ ਵਟਸਐਪ ਗਰੁੱਪਾਂ 'ਤੇ ਪ੍ਰਸ਼ਨ ਉੱਤਰ ਸਾਂਝਾ ਕਰੇਗਾ ਅਤੇ ਉਸ 'ਤੇ ਦਿੱਤੇ ਬੱਚੇ ਦੀ ਇਸ ਉੱਤਰ ਸ਼ੀਟ ਨੂੰ ਗਰੁੱਪ ਵਿੱਚ ਸਾਂਝਾ ਕਰਨਗੇ ਤਾਂ ਉਸ ਤੋਂ ਬਾਅਦ ਜੋ ਅਗਲੀ ਵੱਡੀ ਖਬਰ ਆ ਰਹੀ ਆ ਦੇਸ਼ ਵਿੱਚ ਵੱਧ ਰਿਹਾ ਕਰੋਨਾ ਵਾਇਰਸ ਦਾ ਖਤਰਾ ਮਰੀਜ਼ਾਂ ਦੀ ਗਿਣਤੀ 7 ਲੱਖ ਤੋਂ ਪਾਰ ਦੇਸ਼ ਵਿੱਚ ਕਰੋਨਾ ਵਾਇਰਸ ਤਬਾਹੀ ਮਚਾ ਰਿਹਾ ਅਤੇ ਹਰ ਰੋਜ਼ ਕਰੋਨਾ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ ਅਤੇ ਜਿਸ ਨਾਲ ਦੇਸ਼ ਵਿੱਚ ਕਰੋਨਾ ਵਾਇਰਸ ਦੇ ਮਰੀਜ਼ਾਂ ਦੀ ਗਿਣਤੀ 7 ਲੱਖ ਨੂੰ ਪਾਰ ਕਰ ਚੁੱਕੀ ਹੈ ਅਤੇ ਜਿਸ ਦੇ ਨਾਲ ਹੀ ਭਾਰਤ ਦੁਨੀਆਂ ਦੇ ਸਭ ਤੋਂ ਵੱਧ ਕਰੋਨਾ ਪ੍ਰਭਾਵਿਤ ਦੇਸ਼ਾਂ ਵਿੱਚ 3ਰੇ ਨੰਬਰ ਉੱਤੇ ਹੈ ਅਤੇ ਭਾਰਤ ਵਿੱਚ ਹਰ ਰੋਜ਼ ਨਵੇਂ ਕਰੋਨਾ ਨਾਲ ਪ੍ਰਭਾਵਿਤ ਮਰੀਜ਼ਾਂ ਦੀ ਪੁਸ਼ਟੀ ਹੋ ਰਹੀ ਹੈ ਅਤੇ ਦੇਸ਼ ਵਿੱਚ ਕਰੋਨਾ ਵਾਇਰਸ ਨਾਲ ਮਹਾਰਾਸ਼ਟਰ, ਤਾਮਿਲਨਾਡੂ ਅਤੇ ਦਿੱਲੀ 'ਚ ਸਭ ਤੋਂ ਵੱਧ ਪ੍ਰਭਾਵਿਤ ਰਾਜ ਹਨ ਅਤੇ COVID-19India.org ਦੇ ਅਨੁਸਾਰ ਹੁਣ ਦੇਸ਼ ਵਿੱਚ ਕਰੋਨਾ ਸੰਕ੍ਰਮਿਤ ਮਰੀਜ਼ਾਂ ਦੀ ਗਿਣਤੀ 7 ਲੱਖ ਨੂੰ ਪਾਰ ਕਰ ਚੁੱਕੀ ਹੈ ਤਾਂ ਉਸ ਤੋਂ ਬਾਅਦ ਬਰਨਾਲਾ ਪਹੁੰਚ ਸੁਖਬੀਰ ਬਾਦਲ ਨੇ ਸੁਖਪਾਲ ਖਹਿਰਾ ਨੂੰ ਦਿੱਤਾ ਝਟਕਾ ਇੱਕ ਖਬਰ ਆ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਨੂੰ ਬਰਨਾਲਾ ਜ਼ਿਲ੍ਹਾ ਵਿੱਚ ਵੱਡਾ ਝਟਕਾ ਲੱਗਿਆ ਅਤੇ ਬਰਨਾਲਾ ਜ਼ਿਲ੍ਹੇ 'ਚ ਆਪ ਨੂੰ 3 ਵਿਧਾਨ ਸਭਾ ਸੀਟਾਂ ਜਿਤਾਉਣ ਵਾਲੇ ਅਤੇ ਮੌਜੂਦਾ ਸਮੇਂ ਸੁਖਪਾਲ ਸਿੰਘ ਖਹਿਰਾ ਨੇ ਸਿਆਸੀ ਸਲਾਹਕਾਰ ਅਤੇ NRI ਦਵਿੰਦਰ ਸਿੰਘ ਬਹਿਲਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕਰ ਲਈ ਅਤੇ ਅੱਜ ਪਿੰਡ ਬਹਿਲਾ ਵਿਖੇ ਦਵਿੰਦਰ ਸਿੰਘ ਨੇ ਘਰ ਰੱਖੇ ਸਮਾਗਮ ਵਿੱਚ ਸੁਖਬੀਰ ਬਾਦਲ ਨੇ ਬਹਿਲਾ ਨੂੰ ਸਿਰ ਪਾਓ ਪਾ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਅਤੇ ਇਸ ਮੌਕੇ ਅਕਾਲੀ ਦਲ ਦੇ ਸੀਨੀਅਰ ਆਗੂ ਸਰਜੀਤ ਸਿੰਘ ਰੱਖੜਾ, ਮਨਪ੍ਰੀਤ ਸਿੰਘ ਏਆਲੀ, ਬਲਵੀਰ ਸਿੰਘ ਘੁੰਡਸ ਅਤੇ ਜ਼ਿਲ੍ਹੇ ਦੀ ਅਕਾਲੀ ਲੀਡਰਸ਼ਿਪ ਹਾਜ਼ਰ ਸੀ। ਇਸ ਮੌਕੇ ਸੁਖਬੀਰ ਬਾਦਲ ਨੇ ਕਿਹਾ ਕਿ ਦਵਿੰਦਰ ਬਹਿਲਾ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਨਾਲ ਪਾਰਟੀ ਨੂੰ ਬਰਨਾਲਾ ਜ਼ਿਲ੍ਹੇ ਵਿੱਚ ਵੱਡਾ ਬਲ ਮਿਲੇਗਾ ਤਾਂ ਉਸ ਤੋਂ ਬਾਅਦ ਅੱਜ ਤੋਂ ਚਾਰ ਦਿਨਾਂ ਤੱਕ ਹਨੇਰੀ ਗਰਜਨ ਨਾਲ ਭਾਰੀ ਮੀਂਹ, ਪੰਜਾਬ ਨੇ ਪੱਛਮ ਉੱਤਰੀ ਖੇਤਰ ਵਿੱਚ ਅਗਲੇ 24 ਘੰਟਿਆਂ ਵਿੱਚ ਹਲਕੇ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ 7 ਅਤੇ 8 ਜੁਲਾਈ ਨੂੰ ਹਨੇਰੀ ਗਰਜਨ ਅਤੇ ਮੀਂਹ ਅਤੇ 9 ਜੁਲਾਈ ਨੂੰ ਕਿਤੇ ਕਿਤੇ ਭਾਰੀ ਮੀਂਹ ਦੇ ਆਸਾਰ ਹਨ ਅਤੇ ਮੌਸਮ ਕੇਂਦਰ ਮੁਤਾਬਿਕ ਪਿਛਲੇ 48 ਘੰਟਿਆਂ ਦੌਰਾਨ ਹਨੇਰੀ ਅਤੇ ਗਰਜਨ ਨਾਲ ਪਏ ਮੀਂਹ ਨਾਲ ਹਜ਼ਾਰਾਂ ਦਰਖਤਾਂ ਦੇ ਉਖੜ ਗਏ ਹਨ ਅਤੇ ਸੈਂਕੜੇ ਬਿਜਲੀ ਖੰਭੇ ਡਿੱਗ ਕੇ ਜਦਕਿ ਕੰਨਾਂ ਡਿੱਗਣ ਕਾਰਨ ਔਰਤਾਂ ਦੀ ਮੌਤ ਹੋ ਗਈ ਅਤੇ ਭਾਰੀ ਨੁਕਸਾਨ ਹੋਇਆ ਤਾਂ ਉਸ ਤੋਂ ਬਾਅਦ ਜੋ ਅਗਲੀ ਵੱਡੀ ਖਬਰ ਆ ਰਹੀ 1.5 ਰੁਪਏ ਕਿਲੋ ਦੇ ਹਿਸਾਬ ਨਾਲ ਵਿਕੇਗਾ ਗੋਹਾ, ਕਿਸਾਨਾਂ ਦੀ ਖੂਬ ਹੋਈ ਕਮਾਈ, ਹੁਣ ਪਸ਼ੂਆਂ ਦੇ ਗੋਹੇ ਤੋਂ ਵੀ ਕਮਾਈ ਕੀਤੀ ਜਾ ਸਕੇਗੀ। ਦਰਅਸਲ ਛੱਤੀਸਗੜ੍ਹ ਸਰਕਾਰ ਵੱਲੋਂ ਗਊਧਨ ਨਿਆਂ ਯੋਜਨਾ ਤਹਿਤ ਪਸ਼ੂ ਪਾਲਕਾਂ ਤੋਂ 1.5 ਰੁਪਏ ਪ੍ਰਤੀ ਕਿਲੋ ਹਿਸਾਬ ਨਾਲ ਗੋਹਾ ਖਰੀਦਣ ਦੀ ਯੋਜਨਾ ਬਣਾਈ ਜਾ ਰਹੀ ਹੈ ਅਤੇ ਇਹ ਯੋਜਨਾ ਹਰੇਲੀ ਤਿਉਹਾਰ ਮੌਕੇ 20 ਜੂਨ ਤੋਂ ਸ਼ੁਰੂ ਹੋਵੇਗੀ ਅਤੇ ਖੇਤੀਬਾੜੀ ਮੰਤਰੀ ਰਵਿੰਦਰ ਚੌਥੇ ਦੀ ਅਗਵਾਈ ਹੇਠ ਬਣੀ ਸਾਬਕ ਕਮੇਟੀ ਵੱਲੋਂ ਸ਼ਨੀਵਾਰ ਨੂੰ ਗੋਹਾ ਖਰੀਦਣ ਦੀ ਸਿਫਾਰਿਸ਼ ਕੀਤੀ ਗਈ ਸੀ। ਮੁੱਖ ਮੰਤਰੀ ਭੁਪੇਸ਼ ਬਘੇਲ ਨੇ 25 ਜੂਨ ਨੂੰ ਐਲਾਨ ਕੀਤਾ ਸੀ ਕਿ ਗੋਹੇ ਦੀ ਵਰਤੋਂ ਜੈਵਿਕ ਖਾਦ ਬਣਾਉਣ ਲਈ ਕੀਤੀ ਜਾਵੇਗੀ ਤਾਂ ਉਸ ਤੋਂ ਬਾਅਦ ਸਬ ਇੰਸਪੈਕਟਰ ਨੂੰ ਕਰੋਨਾ ਨਿੱਜੀ ਹਸਪਤਾਲ 'ਚ ਦਾਖਲ ਕਰਵਾਉਣ ਲਈ ਹੋਈ ਜਦੋਂ ਜਹਿਦ, ਇਹ ਖਬਰ ਆ ਰਹੀ ਹੈ ਜੀ। ਪੁਲਿਸ ਪੰਜਾਬ ਨੇ 1 ਸਬ ਇੰਸਪੈਕਟਰ ਦੀ ਰਿਪੋਰਟ ਕਰੋਨਾ ਪਾਜ਼ੀਟਿਵ ਆਈ ਹੈ ਅਤੇ ਉਕਤ ਸਬ ਇੰਸਪੈਕਟਰ ਨੂੰ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਸਾਰਾ ਦਿਨ ਜ਼ੋਰ ਅਜ਼ਮਾਇਸ਼ ਕਰਦਾ ਰਿਹਾ ਪਰ ਸੰਬੰਧਿਤ ਹਸਪਤਾਲ ਦੇ ਡਾਕਟਰਾਂ ਨੇ ਨਾ ਤਾਂ ਇਸ ਨੂੰ ਦਾਖਲ ਕੀਤਾ ਅਤੇ ਨਾ ਹੀ ਦਾਖਲ ਕਰਨ ਤੋਂ ਇਨਕਾਰ ਕੀਤਾ। ਸਵੇਰੇ 11 ਵਜੇ ਤੋਂ ਸ਼ਾਮ 5 ਵਜੇ ਤੱਕ ਪੰਜਾਬ ਪੁਲਿਸ ਦੇ ਕਰੋਨਾ ਨੋਡਲ ਅਫਸਰ ਦੇ ਏਸੀਪੀ ਸੁਸ਼ੀਲ ਕੁਮਾਰ ਨਿੱਜੀ ਹਸਪਤਾਲ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਡਾਕਟਰਾਂ ਨੇ ਇਹਨਾਂ ਅਧਿਕਾਰੀਆਂ ਦਾ ਫੋਨ ਤੱਕ ਨਹੀਂ ਸੁਣਿਆ ਅਤੇ ਨਾ ਹੀ ਕਿਸੇ ਮੈਸੇਜ ਦਾ ਜਵਾਬ ਦਿੱਤਾ ਤਾਂ ਉਸ ਤੋਂ ਬਾਅਦ ਕਰੋਨਾ ਦੇ ਵੱਧਦੇ ਮਾਮਲਿਆਂ ਨੂੰ ਵੇਖਦੇ ਹੋਏ ਜਲੰਧਰ ਦੇ DC ਦਾ ਸਖ਼ਤ ਐਕਸ਼ਨ, ਇਹ ਖਬਰ ਆ ਰਹੀ ਹੈ ਜੀ। ਜ਼ਿਲ੍ਹੇ 'ਚ ਐਲਾਨ ਕੀਤੇ ਗਏ ਕੰਟੇਨਮੈਂਟ ਅਤੇ ਮਾਈਕਰੋ ਕੰਟੇਨਮੈਂਟ ਜ਼ੋਨਾਂ 'ਚ ਹੁਣ ਕਰਫਿਊ ਵਰਗੀ ਸਖ਼ਤੀ ਹੋਵੇਗੀ ਤਾਂ ਤੋਂ ਕਰੋਨਾ ਵਾਇਰਸ ਇਨਫੈਕਸ਼ਨ ਨੂੰ ਫੈਲਣ ਤੋਂ ਰੋਕਿਆ ਜਾ ਸਕੇ ਅਤੇ ਇਸ ਸੰਬੰਧੀ ਨਿਰਦੇਸ਼ ਡਿਪਟੀ ਕਮਿਸ਼ਨਰ ਘਨਸ਼ਾਮ ਦੋਰੀ ਨੇ ਜ਼ਿਲ੍ਹਾ ਪ੍ਰਸ਼ਾਸਕੀ ਕੰਪਲੈਕਸ 'ਚ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੋਏ ਦਿੱਤੇ ਅਤੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਕੰਟੇਨਮੈਂਟ ਅਤੇ ਮਾਈਕਰੋ ਕੰਟੇਨਮੈਂਟ ਜ਼ੋਨਾਂ ਨਾਲ ਸੰਬੰਧਿਤ ਖੇਤਰਾਂ 'ਚ ਮੈਡੀਕਲ ਅਤੇ ਜ਼ਰੂਰੀ ਚੀਜ਼ਾਂ ਦੀ ਸਪਲਾਈ ਕਰਨ ਵਾਲਿਆਂ ਦੀਆਂ ਟੀਮਾਂ ਤੋਂ ਇਲਾਵਾ ਹੋਰ ਲੋਕਾਂ ਦੇ ਆਉਣ ਜਾਣ 'ਤੇ ਪੂਰੀ ਰੋਕ ਹੋਵੇਗੀ। ਅਤੇ ਸਾਂਝੀ ਆਪਣੀ ਅੱਜ ਦੀਆਂ ਵੱਡੀਆਂ ਖਬਰਾਂ
कृपा करके वीडियो में वत्त वत्त शेयर करो, चैनल में सबसक्राइब जरूर करो। जो जानकारी वधिया लगी हो तो वीडियो लाइक जरूर करना, खबर संबंधी अपने कीमती विचार कमेंटा में जरूर दसा। धन्यवाद जी।